इंडिया न्यूज़। गल करांगे फिलहाल मौसम दी। मौसम दी गल करिए तां ठंड दा प्रकोप लगातार जा रही है। ठंड दे कहर ने सब नूं ठार दित्ता है। हर पासे उत्तरी इलाके दे विच ठंड पै रही। ठंड ने घरां दे विच लोकां नूं कैद कर दित्ता। लोक अपने घरां दे विच कैद होण दे विच। सूबे दे विच पारा 9 डिग्री तों हेठां आ चुक्या है। 9 डिग्री तों पारा हेठां आ चुक्या है, जिस दे चलदे ठुठुर लोक कर रहे ने। रागीरां नूं परेशानियां आ रहियां ने, मुश्किलां दा सामना करना पै रहा। स्कूली बच्चे ते बजुर्ग परेशान हो रहे ने। हालांकि 25 दिसंबर तो 1 तारीख तक जिहड़ियां छुट्टियां ने उन्हां दा ऐलान कर दिता गया, पर उस तो बावजूद इन्हां दिनां दे विच बच्चों नूं स्कूल जाना औखा हो रहा है। कोहरे दे कारण वाहनां दी गल करिए तां लाइटां जगा के उन्हां नूं अपना सफर पूरा करना पै रहा है। मुश्किल आ रही है बहुत ज़्यादा। ठंड दे विच लोकां नूं पूरी तरह ठार दिता गया। ठंड दे विच घरां दे विच लोक कैद हो चुके ने। कोहरे ने सब नूं परेशान किया। बेशक स्कूली बच्चों की गल करिए या बजुर्गों की या फिर घर दे विच बैठे लोग या राहगीर जिहड़े अपने जरूरी कामों पर जा रहे हों, रोज़मर्रा के काम करने दे विच मुश्किलों का सामना करना पैंदा। अहम ते वड्डी खबर की गल कर रहे हैं। अज की अहम की खबर की गल की जाए तो सब तो अहम खबर यही है कि ठंड जिहड़ी है वह घटन का नाम नहीं लै रही। सूरज जिहड़ा है वह नहीं नज़र आ रहा। सूरज देवता नज़र नहीं आ रहा, इस करके धुप जिहड़ी है वह नहीं लग रही। पंजाब के सूबे के हर एक इलाके की गल की जाए तो ज़्यादातर इलाके इस वेले कोहरे की चपेट के विच ने। हर पासे कोहरा जिहड़ा बेहद ज़्यादा पै रहा। धुंध का कहर हर पासे जारी है। पारे की गल की जाए तो 9 डिग्री तो हेठा पारा आ चुका है। राहगीरां नूं बेहद मुश्किलों का सामना करना पै रहा। स्कूली बच्चे की गल करिए, बजुर्गों की गल करिए तो बेहद ही परेशान हो रहे। तस्वीरां तुहानूं विखा रहे, तस्वीरां विच वेख सकदे हो किस तरीके दे नाल कोहरे दे कारण वाहनां दीआं लाइटां जगा के सफर करना पै रहा। ठंड ने लोगों नूं घरां दे विच कैद कर दिता। लोग बहुत ही जरूरी हुंदा उहदे घर दे बाहर निकल रहे ने, क्योंकि कोहरा जिहड़ा वह पूरी तरह हर पासे छाया होया। चिट्टी कोहरे की चादर जिहड़ी है छाई हुई है, जिसके कारण बेहद ही परेशानी आ रही है। राहगीरां नूं मुश्किलों का सामना करना पै रहा है। स्कूली बच्चे जिहड़े ने, बजुर्ग ने, वह परेशान हो रहे ने। दस दिए कि हिमाचली इलाकों के बहुत ज़्यादा बर्फबारी हो रही है। बर्फ ने हर पासे कोहरा जिहड़ा वह जमा दिता। उत्तरी इलाकों के इसका सीधे तौर पर असर पै रहा है। दस दिए कि शुरुआत के जो बरसात हुई, 2-3 दिन तो पई बरसात ने हर पासे ठंड जिहड़ी है वह वधा दित्ती। हौली हौली वधदी ठंड दसंबर के महीने में ठंड का रिकॉर्ड तोड़ चुकी है। दस दिए कि इस तो 5 साल पहला या फिर उस तो भी पहला 1973 की गल करिए, उस इन्नी ठंड पई सी दिसंबर के महीने में। उस तो बाद अजकल ये दिन ठंड पै रही है। हर पासे परेशानी हो रही है, लोग ठुठर कर रहे हैं। ठंड के लोग जोड़े ने बहुत ही बेबस हो चुके हैं, क्योंकि काम काज जोड़े घर बहुत दिक्कतों का सामना करना पैदा। पारे की गल करिए 9 डिग्री तो हेठा आ चुकी है। 8-9 पारा जोड़ा है वह आम तौर पर दर्ज किया जा रहा है। ज़्यादातर सूबे की गल ज़्यादातर इलाके की गल की जाए सूबे में तो वो वक् इलाके जोड़े ने वो कोहरे की चपेट में ने। पारा बहुत ही घट चुका है। रोज़मर्रा के काम जोड़े ने वह भी मुश्किलों का सामना करना पै रहा है। तो फिरोजपुर तो साडे नाल पत्रकार सनी चोपड़ा मौजूद ने, उत्थों दे मौसम की गल करांगे। सनी जानना चाहवांगे फिरोजपुर की गल करिए तो किस तरीके दे नाल इत्थों सर्दी दे ठंड दे हालात ने। बिल्कुल गुरजोत, जो देखा जाए फिरोजपुर के विच अज धुंद काफ़ी हैगी है। चादर के फिरोजपुर जिहड़ा टकिया होया वा, लोग जिहड़े हैगे आ सड़क के उत्ते अपने जिहड़े वाहन लैके जा रहे उनकी लाइटां चला के जिहड़ा सड़क के उत्ते तुरदे हुए दिखाई दे रहे हैं। साडे नाल फिरोजपुर के नौजवान भी हैगे आ, जिहड़े ड्राइवर भी है। सर तुसीं जो रस्ते चल रहे हैगे अज फिरोजपुर के विच किन्नी कु धुंद हैगी पहले? बहुत ज़्यादा धुंद हैगी, दिक्कत बहुत आती धुंद दी, एक्सीडेंट का कारण होंदा धुंद। ते रस्ते जो तुसीं अपनी गड्डी लैके जांदे हो तो किवें मतलब ध्यान रखदे हो? बहुत ज्यादा ध्यान रखना पैंदा, लाइटा जगानियां पैंदियां, बहुत ज्यादा ध्यान रखना पैंदा। ऐसम ठंड काफी है? बहुत ज्यादा जी। बिल्कुल गुरजोत, इन्हां दा कहना हैगा कि ठंड इस टाइम जिहड़ी है काफ़ी हैगी है, तो जो सड़क के उत्ते जो जाते हैं तो अपनी गड्डी दी लाइटा चला के जाते हैं ताकि धुंद काफ़ी है कि कोई हादसा ना हो सके, इस करके डिपर से लाइटा चला के जा रहे हैं। दूजे पास लोग जो अग सेक के जरा ठंड तो अपना बचाव कर रहे हैं।
ਬਿਲਕੁਲ ਖਾਸ ਤੌਰ ਤੇ ਸਰ ਦੇਖ ਰਹੇ ਹਾਂ ਅਸੀਂ ਜਿਸ ਤਰੀਕੇ ਦੇ ਨਾਲ ਸਵਾਲ ਕੀਤਾ ਤੁਸੀਂ ਠੰਡ ਕਿੰਨੀ ਹੈ ਉਹਨਾਂ ਦੇ ਕੱਪੜਿਆਂ ਤੋਂ ਅੰਦਾਜ਼ਾ ਲਗਾ ਸਕਦੇ ਗਰਮ ਕੱਪੜੇ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਆਪਣੇ ਆਪ ਨੂੰ ਢੱਕਿਆ ਹੋਇਆ ਉੱਥੋਂ ਅੰਦਾਜ਼ਾ ਲੱਗ ਰਿਹਾ ਕਿ ਕਿੰਨੀ ਠੰਡ ਹੈ ਔਰ ਤੁਹਾਡੇ ਪਿੱਛੇ ਸਕੂਲੀ ਵੈਨ ਵੀ ਜਾ ਰਹੀ ਹੈ ਬੱਚੇ ਵੀ ਅਸੀਂ ਸੋਚ ਸਕਦੇ ਹਾਂ ਸਕੂਲੀ ਬੱਚੇ ਕਿੰਨੇ ਪਰੇਸ਼ਾਨ ਹੋ ਰਹੇ ਨੇ ਹਾਲਾਂਕਿ 25 ਦਸੰਬਰ ਤੋਂ ਛੁੱਟੀਆਂ ਜਿਹੜੀਆਂ ਹੋ ਰਹੀਆਂ ਨੇ ਪਰ ਉਸ ਤੋਂ ਪਹਿਲਾਂ ਇਹ 2-3 ਦਿਨ ਵੀ ਕੱਢਣੇ ਜਿਹੜੇ ਨੇ ਬਹੁਤ ਮੁਸ਼ਕਿਲ ਨੇ ਹਰ ਪਾਸੇ ਧੁੰਦ ਨਜ਼ਰ ਆ ਰਹੀ ਹੈ ਸੂਰਜ ਦੀ ਗੱਲ ਕਰੀਏ ਤਾਂ ਲਗਭਗ 1 ਹਫ਼ਤੇ ਤੋਂ ਤਾਂ ਨਜ਼ਰ ਨਹੀਂ ਆਇਆ ਬਿਲਕੁਲ ਗੁਰਜੋਤ ਜਿਹੜੇ ਬੱਚਿਆਂ ਦੀਆਂ ਛੁੱਟੀਆਂ ਜਿਹੜੀਆਂ ਹੈਗੀਆਂ 25 ਤਰੀਕ ਤੋਂ ਜਿਹੜੀਆਂ ਹੋ ਰਹੀਆਂ ਨੇ ਹਾਲਾਂਕਿ ਹਲੇ ਵੀ ਜਿਹੜਾ ਸਕੂਲ ਜਿਹੜੇ ਨਾਲ ਹੀ ਹੈਗਾ ਤੇ ਬੱਚੇ ਜਿਹੜਾ ਸਕੂਲ ਜਾ ਰਹੇ ਆ ਠੰਡ ਕਾਫੀ ਹੈ ਤੇ ਬੱਚਿਆਂ ਨੂੰ ਵੀ ਕਾਫੀ ਠੰਡ ਲੱਗ ਰਹੀ ਹੈ ਬੈਗ ਚੱਕ ਕੇ ਛੋਟੇ ਛੋਟੇ ਬੱਚੇ ਜਿਹੜੇ ਆ ਸਕੂਲ ਜਿਹੜੇ ਜਾ ਰਹੇ ਹੈਗੇ ਆ ਤੇ ਹਾਲਾਂਕਿ ਸਰਕਾਰ ਵੱਲੋਂ 25 ਤੋਂ ਲੈ ਕੇ ਜਿਹੜੀ 31 ਤਰੀਕ ਤੱਕ ਜਿਹੜੀਆਂ ਛੁੱਟੀਆਂ ਕੀਤੀਆਂ ਗਈਆਂ ਨੇ ਪਰ ਦੂਜੇ ਪਾਸੇ ਜੇ ਗੱਲ ਕਰੀਏ ਤਾਂ ਜਿਹੜੀ ਕਈ ਜਗ੍ਹਾ ਦੇ ਉੱਤੇ ਜਿਹੜੀ ਕੋਰੇ ਦੀ ਚਾਦਰ ਹੈ ਉਹ ਕਾਫੀ ਜਿਹੜੀ ਹੈਗੀ ਹੈ ਤੇ ਲੋਕਾਂ ਨੂੰ ਜਿਹੜਾ ਧੁੰਦ ਦੇ ਕਾਰਨ ਜਿਹੜੀ ਹੈ ਕਾਫੀ ਪਰੇਸ਼ਾਨੀ ਵੀ ਜਿਹੜੀ ਹੋ ਰਹੀ ਹੈਗੀ ਕਿਉਂਕਿ ਯਾਤਾਯਾਤ ਕਾਫੀ ਪ੍ਰਭਾਵਿਤ ਹੋ ਜਾਂਦਾ ਜੇ ਗੱਲ ਕਰੀਏ ਤਾਂ ਟ੍ਰੇਨਾਂ ਕਾਫੀ ਪ੍ਰਭਾਵਿਤ ਹੋ ਜਾਂਦੀਆਂ ਲੇਟ ਹੋ ਜਾਂਦੀਆਂ ਨੇ ਦੂਜੇ ਪਾਸੇ ਸੜਕ ਤੇ ਚੱਲਣ ਵਾਲੇ ਲੋਕ ਜਿਹੜੇ ਹੈਗੇ ਆਪਣਾ ਬਚਾਅ ਕਰਕੇ ਜਿਵੇਂ ਟੋਪੀ ਪਾ ਕੇ ਜਾਂ ਕੰਬਲ ਲੈ ਕੇ ਲੋਈ ਲੈ ਕੇ ਜਿਹੜਾ ਰਸਤੇ ਤੇ ਜਾ ਰਹੇ ਦਿਖਾਈ ਦੇ ਰਹੇ ਹੈਗੇ ਆ ਬਿਲਕੁਲ ਖਾਸ ਤੌਰ ਤੇ ਜੇਕਰ ਤਸਵੀਰਾਂ ਕੁਝ ਦਿਖਾ ਸਕਦੇ ਹੋ ਸਨੀ ਤਾਂ ਜ਼ਰੂਰ ਦਿਖਾਓ ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਸਕੂਲ ਨੇੜੇ ਹੈਗਾ ਬੱਚੇ ਆ ਰਹੇ ਨੇ ਛੋਟੇ ਛੋਟੇ ਬੱਚੇ ਨੇ ਕਿਸ ਤਰ੍ਹਾਂ ਮੁਸ਼ਕਿਲਾਂ ਦਾ ਸਾਹਮਣਾ ਕਰ ਰਹੇ ਨੇ ਇਸ ਤੋਂ ਇਲਾਵਾ ਗੱਲ ਕਰੀਏ ਰੇਲਾਂ ਦੀ ਗੱਲ ਕਰੀਏ ਯਾਤਾਯਾਤ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਰਿਹਾ ਹੈ ਕਿਸ ਤਰ੍ਹਾਂ ਦੇ ਹਾਲਾਤ ਨੇ ਖਾਸ ਤੌਰ ਤੇ ਫਿਰੋਜ਼ਪੁਰ ਦੇ ਵਿੱਚ ਗੱਲ ਕਰੀਏ ਬਿਲਕੁਲ ਗੁਰਜੋਤ ਜੇ ਗੱਲ ਕਰੀਏ ਤਾਂ ਟ੍ਰੇਨਾਂ ਜਿਹੜੀਆਂ ਹੈਗੀਆਂ ਨੇ ਕਾਫੀ ਲੇਟ ਹੈਗੀਆਂ ਕਿਉਂਕਿ ਪਹਿਲੇ ਹੀ ਜਿਹੜਾ 22 ਟ੍ਰੇਨਾਂ ਜਿਹੜੀਆਂ ਰੱਦ ਕਰ ਦਿੱਤੀਆਂ ਗਈਆਂ ਸੀ ਫਿਰੋਜ਼ਪੁਰ ਡਿਵੀਜ਼ਨ ਦੇ ਵੱਲੋਂ ਅਪ ਤੇ ਡਾਊਨ ਜਿਹੜੀਆਂ ਮੇਲ ਐਕਸਪ੍ਰੈਸ ਟ੍ਰੇਨਾਂ ਹੈਗੀਆਂ ਸੀ ਦੂਜੇ ਪਾਸੇ ਜਿਹੜੀਆਂ ਹੁਣ ਜਿਹੜੀ ਦੇਰੀ ਨਾਲ ਚੱਲਦੀਆਂ ਹੈਗੀਆਂ 15 ਤੋਂ ਜਿਹੜਾ ਅੱਧਾ ਘੰਟਾ ਜਿਹੜੀਆਂ ਗੱਡੀਆਂ ਜਿਹੜੀਆਂ ਹਲੇ ਤੱਕ ਜਿਹੜੀਆਂ ਲੇਟ ਚੱਲਦੀਆਂ ਜਿਹੜੀਆਂ ਮਿਲੀ ਹੈਗੀ ਆ ਜਾਣਕਾਰੀ ਮਿਲੀ ਹੈਗੀ ਹੈ ਹਾਲਾਂਕਿ ਹੋਰ ਟ੍ਰੇਨਾਂ ਕੋਈ ਰੱਦ ਨਹੀਂ ਕੀਤੀਆਂ ਗਈਆਂ ਜਿਹੜੀਆਂ ਪੈਸੰਜਰ ਗੱਡੀਆਂ ਹੈਗੀਆਂ ਨੇ ਉਹ ਲੇਟ ਜ਼ਰੂਰ ਚੱਲਦੀਆਂ ਨੇ ਪਰ ਚੱਲ ਰਹੀਆਂ ਨੇ ਫਿਰੋਜ਼ਪੁਰ ਡਿਵੀਜ਼ਨ ਵੱਲੋਂ 22 ਟ੍ਰੇਨਾਂ ਜਿਹੜੀਆਂ ਰੱਦ ਕੀਤੀਆਂ ਸੀ ਅਪ ਤੇ ਡਾਊਨ ਜਿਹਦੇ 'ਚੋਂ ਕਈ ਲੰਬੇ ਰੂਟ ਦੀਆਂ ਜਿਹੜੀਆਂ ਟ੍ਰੇਨਾਂ ਹੈਗੀਆਂ ਸੀ ਅਗਰ ਪਾਰੇ ਦੀ ਗੱਲ ਕਰੀਏ ਤਾਂ ਕਿੰਨਾ ਦਰਜ ਕੀਤਾ ਜਾ ਰਿਹਾ ਫਿਰੋਜ਼ਪੁਰ ਦੇ ਵਿੱਚ ਤੇ ਮੌਸਮ ਵਿਭਾਗ ਦੀ ਗੱਲ ਕਰੀਏ ਜੇਕਰ ਤੁਹਾਡੇ ਕੋਲ ਜਾਣਕਾਰੀ ਹੈ ਤਾਂ ਕਿੰਨੇ ਕੁ ਦਿਨ ਹੋਰ ਇਸ ਤਰ੍ਹਾਂ ਠੋਠਰ ਕਰਨਾ ਪਏਗਾ ਠੰਡ ਦੇ ਵਿੱਚ ਸਨੀ ਬਿਲਕੁਲ ਗੁਰਜੋਤ ਜੇ ਗੱਲ ਕਰੀਏ ਤਾਂ ਜੇ ਪਿਆਰਾ ਜੇ 13 ਡਿਗਰੀ ਦੇ ਕਰੀਬ ਜਿਹੜਾ ਕੱਲ੍ਹ ਹੈਗਾ ਸੀ ਹੁਣ ਜੇ ਗੱਲ ਕਰੀਏ ਤਾਂ ਮੌਸਮ ਵਿਭਾਗ ਦਾ ਹਲੇ ਵੀ ਜਿਹੜਾ ਕਈ ਦਿਨ ਜਿਹੜੀ ਹੈ ਧੁੰਦ ਜਿਹੜੀ ਹੈ ਰਹਿਣ ਵਾਲੀ ਹੈ ਕਿਉਂਕਿ ਪਹਿਲੇ ਕਈ ਦਿਨ ਪਹਿਲੇ ਜਿਹੜੀ ਹੈ ਬਾਰਿਸ਼ ਹੋਈ ਆ ਉਹਦੇ ਕਰਕੇ ਜਿਹੜੀ ਠੰਡ ਕਾਫੀ ਵੱਧ ਗਈ ਹੈ ਪਹਾੜੀ ਇਲਾਕਿਆਂ ਦੇ ਵਿੱਚ ਲਗਾਤਾਰ ਬਰਫ਼ਬਾਰੀ ਹੋ ਰਹੀ ਹੈ ਜੇ ਸ਼ਿਮਲਾ ਮਕਲੋੜਗੰਜ ਹੋਰ ਜਿਹੜੇ ਟੂਰਿਸਟ ਇਲਾਕਿਆਂ ਦੀ ਗੱਲ ਕਰ ਲਈਏ ਪਹਾੜੀ ਇਲਾਕਿਆਂ ਦੀ ਉੱਥੇ ਕਾਫੀ ਜ਼ਿਆਦਾ ਬਰਫ਼ਬਾਰੀ ਹੋਈ ਹੈ ਨਾਲ ਹੀ ਜੇ ਗੱਲ ਕਰੀਏ ਫਿਰੋਜ਼ਪੁਰ ਦੇ ਵਿੱਚ ਵੀ ਕੁਝ ਦਿਨ ਪਹਿਲੇ ਜਿਹੜੀ ਹੈ ਬਾਰਿਸ਼ ਹੋਈ ਸੀ ਜਿਹਦੇ ਕਰਕੇ ਉਸ ਤੋਂ ਬਾਅਦ ਜਿਹੜੀ ਹੈ ਠੰਡ ਵੀ ਕਾਫੀ ਵੱਧ ਗਈ ਤੇ ਧੁੰਦ ਵੀ ਜਿਹੜੀ ਹੈ ਕਾਫੀ ਹੋ ਗਈ ਸੀ ਬਿਲਕੁਲ ਠੀਕ ਹੈ ਬਹੁਤ ਬਹੁਤ ਸ਼ੁਕਰੀਆ ਫਿਲਹਾਲ ਸਨੀ ਸਾਡੇ ਨਾਲ ਜੁੜਨ ਦੇ ਲਈ ਗੱਲਬਾਤ ਕਰਨ ਦੇ ਲਈ ਸੋ ਲੋਕ ਅੱਗ ਦਾ ਸਹਾਰਾ ਲੈ ਰਹੇ ਨੇ ਅੱਗ ਬਾਲ ਕੇ ਇੱਥੇ ਜਿਹੜੀ ਹੈ ਆਪਣੇ ਆਪ ਨੂੰ ਠਠਰਨ ਤੋਂ ਥੋੜ੍ਹੀ ਨਿਜਾਤ ਪਾਉਣਾ ਚਾਹੁੰਦੇ ਨੇ ਕਿਉਂਕਿ ਜਿਹੜੀ ਧੁੰਦ ਹੈਗੀ ਹੈ ਔਰ ਠੰਡ ਹੈ ਉਹ ਪੂਰੀ ਤਰ੍ਹਾਂ ਹੱਥ ਪੈਰ ਠਾਰ ਦਿੰਦੀ ਹੈ ਉਸਦੇ ਵਿੱਚ ਬੇਬਸ ਹੋ ਜਾਂਦਾ ਬੰਦਾ ਕੰਮ ਨਹੀਂ ਜਿਹੜਾ ਹੋ ਪਾ ਰਿਹਾ ਇਸ ਠੰਡ ਦੇ ਕਾਰਨ ਸੋ ਪਾਰੇ ਦੀ ਗੱਲ ਕਰੀਏ ਤਾਂ ਕਿਤੇ ਵੱਖ ਵੱਖ ਪਾਰਾ ਨਜ਼ਰ ਆ ਰਿਹਾ ਬੇਸ਼ੱਕ ਕਿਤੇ 12 ਡਿਗਰੀ ਕਿਤੇ 10 ਡਿਗਰੀ ਕਿਤੇ 8 ਡਿਗਰੀ ਕਿਤੇ 9 ਡਿਗਰੀ ਪਰ ਪਾਰਾ ਜ਼ਿਲ੍ਹਾ ਉਹ ਲਗਾਤਾਰ ਡਿੱਗਦਾ ਜ਼ਰੂਰ ਜਾ ਰਿਹਾ ਹਾਲਾਂਕਿ ਧੁੰਦ ਜਿਹੜੀ ਹੈ ਉਹ ਜ਼ਿਆਦਾ ਪਰੇਸ਼ਾਨ ਕਰ ਰਹੀ ਠੰਡ ਦੇ ਨਾਲ ਉਹ ਕਿਉਂਕਿ ਲਾਈਟਾਂ ਬਾਲ ਕੇ ਰਾਹਗੀਰ ਜਿਹੜੇ ਨੇ ਉਹ ਸਫ਼ਰ ਕਰ ਰਹੇ ਨੇ ਪਰੇਸ਼ਾਨੀ ਬਹੁਤ ਜ਼ਿਆਦਾ ਆ ਰਹੀ ਹੈ ਰਾਹਾਂ ਦੇ ਵਿੱਚ ਸੋ ਕੁੱਲ ਮਿਲਾ ਕੇ ਹਰ ਪਾਸੇ ਸਮੱਸਿਆ ਹੀ ਹੈ ਅਤੇ ਮੌਸਮ ਵਿਭਾਗ ਦੀ ਗੱਲ ਕਰੀਏ ਤਾਂ ਅਜੇ ਵੀ ਕੁਝ ਹੋਰ ਦਿਨ ਜਿਹੜਾ ਉਹ ਇਸ ਧੁੰਦ ਨਾਲ ਨਜਿੱਠਣਾ ਪਏਗਾ ਅਜੇ ਮੌਸਮ ਕਿਤੇ ਨਾ ਕਿਤੇ ਸਾਫ਼ ਨਹੀਂ ਹੋਏਗਾ ਮੌਸਮ ਸਾਫ਼ ਦੀ ਗੱਲ ਕਰੀਏ ਜੇਕਰ ਬਰਸਾਤ ਆਉਂਦੀ ਹੈ ਤਾਂ ਹੀ ਇਹ ਧੁੰਦ ਤੋਂ ਜਿਹੜੀ ਨਿਜਾਤ ਮਿਲ ਸਕਦੀ ਹੈ ਜੇਕਰ ਬਰਸਾਤ ਆਉਂਦੀ ਹੈ ਧੁੰਦ ਤੋਂ ਨਿਜਾਤ ਜ਼ਰੂਰ ਮਿਲੇਗੀ ਪਰ ਉਸਦੇ ਨਾਲ ਠੰਡ ਵੀ ਜ਼ਰੂਰ ਪਾ ਜਾਏਗੀ ਸੋ ਹਰ ਪਾਸੇ ਪਰੇਸ਼ਾਨੀ ਹੋਏਗੀ ਯਾਨੀ ਕਿ ਦਸੰਬਰ ਦਾ ਮਹੀਨਾ ਪੋਹ ਦਾ ਮਹੀਨਾ ਜਿਹੜਾ ਇਹ ਜ਼ਿਆਦਾਤਰ ਇੱਥੇ ਪਰੇਸ਼ਾਨੀ ਕਰਨ ਵਾਲਾ ਠੰਡ ਨੂੰ ਲੈ ਕੇ ਸੋ ਲੋੜ ਹੈ ਇੱਥੇ ਆਪਣੇ ਆਪ ਨੂੰ ਗਰਮ ਕੱਪੜਿਆਂ ਦੇ ਨਾਲ ਢੱਕ ਕੇ ਜਾਂ ਹੋਰ ਕਈ ਇੰਤਜ਼ਾਮ ਕਰਕੇ ਰੱਖਣ ਦੀ ਤਾਂ ਕਿ ਬਿਮਾਰੀ ਜਿਹੜੀ ਹੈ ਤੁਹਾਡੇ ਨਜ਼ਦੀਕ ਨਾ ਆ ਸਕੇ